तनमतियां करे संघर्ष के मैदान जूझ रहे जुझारुओ वाहगुरु जी का खालसा श्री वाहगुरु जी की फतेह। कई दोस्त इस संग्राम के नवे गुद्दे ने लम्मा लम्मा युद्ध उन्होंने पहला नहीं हंडाया। ए पंजाब दियां जिहड़ियां किरती किसानां दियां जथेबंदियां इन्होंने काफी इहो जिहे संघर्षां नाल मत्था लाया ते लम्मे घोल लड़के जंगा जित्तियां। चाहे नरमा घोल होवे चाहे अज जिहड़ियां बंबियां पंजाब दे विच मुफ्त चल रहियां चाहे वह घोल होवे चाहे प्राइवेट थर्मल प्लांटां नूं पंजाब की धरती तो दफा किया हो लंबे सांझे संघर्ष चले आ। इस करके थ्रम्मे नाल चलना पऊगा थ्रम्मे नाल लड़ांगे। इस गल की गरंटी मैं दे सकदा कि अज तो 23 साल पहला आ जिहड़ा मारका अज दिल्ली की धरती ते आया वख-वख झंडियां नूं कट्ठे करन वाला वख-वख झंडे वख-वख विचार यह अज तो 23 साल पहला महल कलां की छोटी जी धरती तो तुरिया सी। बड़िया जोड़ा तोड़ा होईयां दे विच 23 साल का संघर्ष प्राणवर पैं बैठे आ सूरमे मेरे नाल काफी उस संघर्ष दे विचों सांझा घोल पंजाब की धरती ते उदाहरण बणिया सी जिहदी आखिरी शिट पिछले साल जो दिल्ली की सुप्रीम कोर्ट ने दास नूं झूठे कतल केस दे विच उम्र कैद की सुना के थाई दिन का समा दिता सी भी 30 सितंबर नूं जेल जा तू संगतां दे फैसले नाल मैं जेल दे विच चलिया गया सी 30 सितंबर नूं पर वख-वख झंडियां की बरकत होई 30 सितंबर नूं बरनाले जेल दे मूहरे मोर्चा लगदा ते 45 दिनां बाद दास नूं ज्यौंदे नूं बाहर कढ लिया इहने सुप्रीम कोर्ट का फैसला बदल के सुप्रीम कोर्ट के फैसले नूं लत मार के आ वख-वख झंडियां की शक्ति अज इत्थे दास खड़े आ। मैं गल की कहन लग्या सी जे सुप्रीम कोर्ट के फैसले नूं ਇਹ ਵੱਖ-ਵੱਖ ਝੰਡੇ ਜਿਹੜੇ ਪਹਿਲਾਂ ਨੂੰ ਵੀ ਤਕੜੇ ਹੋ ਗਏ ਉਦੋਂ ਪੰਜਾਬ ਦੇ ਕੁਝ ਝੰਡੇ ਸੀ ਅੱਜ 32 ਪੰਜਾਬ ਦੇ ਝੰਡੇ ਤੇ 472 ਬਣ ਗਏ ਭਾਰਤ ਦੇ ਝੰਡੇ ਹੁਣ ਤਾਂ ਫਿਰ ਥਮਲਾ ਬਣ ਗਿਆ ਥਮਲਾ ਫਿਰ ਇਹ ਥਮਲਾ ਮੈਂ ਗਰੰਟੀ ਨਾਲ ਕਹਿ ਸਕਦਾ ਮੈਨੂੰ ਤਾਂ ਵਿਸ਼ਵਾਸ ਹੈ ਵੀ ਇਹ ਪਾਰਲੀਮੈਂਟ ਦਾ ਫੈਸਲਾ ਬਦਲ ਨਹੀਂ ਸਕਦਾ ਬਈ जे कल्ले पंजाब दे कुछ झंडे सुप्रीम कोर्ट का फैसला बदल सकते हैं फिर पार्लीमेंट भी तो दिल्ली की हुई है ना बदलूगा दोस्तों हर हालत बदलूगा। बस एक गल सीखने वाली है लोक दुखी चेहरिया दे लोक दुखी चेहरिया दे बुरके नूं पार सिटू आ सड़ियां ते नेजियां दी नोक नहीं लोक दुखी चेहरिया दे बुरके नूं पार सिटू सड़ियां ते नेजियां दी नोक नहीं। हुण दिल्ली दे दुआले गड्डी बाण नहीं ओ रहण देनी हुण दिल्ली दे दुआले गड्डी बाण नहीं ओ रहण देनी आखदे आ लोक हिक्का ठोक नहीं पीण लगी खून नी तू सच दया आशकां दा पीण लगी खून नी तू सच दया आशकां दा तैनू मिट्टी विच देवांगे मला दिल्ली दी हकूमत नी लोकां दी अदार ने आ लोक हड़ लै जूगा हड़ा हड़ा नी तैनू लोक हड़ लै जूगा हड़ा। सो दोस्तों विश्वास रखो युद्ध लम्मा ते लमकमा मैं एक देसी जी उदाहरण देनी मेरा बापू कहना हुंदा सी साडे एक मज बड़ी अड़प सी मंच ते सुशोभित किसान लीडरशिप मैं आल इंडिया स्टूडेंट्स फैडरेशन वालों
सब तो पहला तुहानू सलाम इनकलाबी सलाम पेश करदा। साडी लड़ाई विचारधारावां दी लड़ाई है, साडी लड़ाई दो फिलोसफियां दी लड़ाई है, जिहदे विच एक पासे जाबर दी फिलोसफी खड़ी है ते दूजे पासे उस जाबर दे सामने खड़न वाले नाबर दी फिलोसफी खड़ी है। असी बाबे नानक तो सेध लैंदे होए, भगतां फकीरां तो अगे वधदे होए गुरु गोबिंद सिंह तक अते उस तो बाद बाबे बंदा सिंह बहादुर दी उस विचारधारा तक पहुंचे जिथे बाबा बंदा सिंह बहादुर ने पंजाब दे विच जगीरदारी प्रबंध का खात्मा कर दिता, जिथे बाबा बंदा सिंह बहादुर ने पिंड पिंड पंचायत बनाई, जिथे बाबा बंदा सिंह बहादुर जिहड़े रस्तियों से लंघ के आए हैं वह शाहबाद मारकंडा अंबाला का रस्ता जिथों के जमीनी प्रबंध के जगीरदारी तहस नहस कर दिता बाबा बंदा सिंह बहादुर ने। असी उस पंजाब की विचारधारा लैके अज दिल्ली के हिक के उ बैठे हुए कहने के हां असी जेड़े कदी भी जालम के सामने झुके नहीं, अज भी जो असी इतने नहीं झुकांगे। उस तो अगली जी मैं गल कहनी चाहना, पंजाबी यूनिवर्सिटी पटियाला का मैं विद्यार्थी हाँ, उत्थे पी एच डी करदा। जो असं इतने आने तो साढ़े सामने दो लड़ाइया आ, एक वह लड़ाई जिदे साडे किसान वीर साडे बजुर्ग बैठे है जिहड़े अपनी खेतों नूं बचाउण दे लई जिहड़े इस देश दे विच खेती प्रबंध नूं बचाउण दे लई लड़ रहे है, उत्थे ही विद्यार्थी जिहड़े इस देश दे है वह यूनिवर्सिटियां ते सिक्ख्या नूं बचाउण लई लड़ रहे है। ये लोग ये नहीं समझते जिहड़े दिल्ली दे तख्त ते बैठे है कि जदों किसी देश दे विच किसी समाज दे विच उन्हां दा रोज काम उन्हां दा हर नित नेम जिहड़ा है वह संघर्ष हो जाए, फिर भावे जिन्ना मर्जी जोर ला लवे कोई जाबर हकूमत कि असी इस देश दे विच जां किसी समाज दे विच अपना आपदा झंडा उच्चा रखी रखांगे, पर उत्थे जिहड़ी है वह हमेशा जित नाबर दी हुंदी है, हमेशा जित संघर्ष करन वालियां दी हुंदी है। मैं आखरी बेनती करदा होया स्टेज तो आपदी जिहड़ी जगह है वह लवांगा। मैं कहना चाहुंदा कि असी विद्यार्थी हर एक संघर्ष दे विच तुहाडे नाल आ, ये नहीं असी कहिंदे कि असी तुहाडी हमायत दे विच आ, असी ये कहिंदे आ कि ये संघर्ष साडा है ते असी ये संघर्ष नूं लड़ांगे, पर नाल दी नाल सानू इस देश दे विच सिक्ख्या नूं बचाउण लई लड़ना पएगा। जे प्राइवेट घरानियां तो असी अपनी खेती बचा रहे हां तां प्राइवेट घरानियां तो सानू साडियां यूनिवर्सिटियां बचाउणियां पैणगियां। उही पंजाब दी सरकार जिहड़ी है पंजाबी यूनिवर्सिटी पटियाला नूं ग्रांट ना दे के उस निजीकरण दे हनेरे कोने च धक्क रही है, असी कहिंदे आ कि असी इस लड़ाई तुसी इस लड़ाई नूं इत्थे मंगाई रखो, असी उस लड़ाई नूं उत्थे मंगाई रखांगे ते इस देश दे विच सिक्ख्या नूं बचावांगे। मैं आखिर दे विच कहिंदा कि विद्यार्थी किसान मजदूर एकता जिंदाबाद जिंदाबाद जिंदाबाद। इस तो अगले बुलारे सरजीत सिंह फूल भारतीय किसान यूनियन क्रांतिकारी, उस तो अगले अवतार सिंह महिमा क्रांतिकारी किसान यूनियन पंजाब तैयार रहे। लगातार 16वें दिन के मोर्चे के डटे मेरे बहादुर जुझारू भरावो ते भैणों, पहला वाले एक बुलारे ने कहा सीगा भी जिहड़ा साडा मोर्चा एक कानूनां नूं खत्म कराउण दी खातर ये सारे देश के कोने कोने च गूंज रहा, मैं कहना यह मोर्चा देश के कोने कोने च नहीं देश के विदेश के कोने कोने विच बरसात के बदलों नूं गूंज रहा गरज रहा है। ते हुण जो परसों मीटिंग हुई है आल इंडिया संयुक्त किसान मोर्चे दे विच जिहदे विच घट्टो घट्ट 20 सूबिआं दीआं किसान जथेबंदियां शामिल है, उहदे विच सरकार दीआं इदों पहलां वालीआं सारा चालां नूं फेल करदे होए जिहड़ा साडा मोर्चा उह तीसरे पड़ा दे दौर दे विच पहुंच गया। तीसरे पड़ा दे दौर दी जिहड़ी रणनीति आ उह दसदी आ परसों, जिदे विच मेन गल एक है भी जिहड़ी उन्हां दी तजवीज सीगी अपना सरकार दी केंद्र सरकार दी अपनियां मंगां दे जवाब दे विच पेश कीती हुई दित्ती हुई
ਉਹ ਤਜਵੀਜ਼ ਬਾਰੇ ਜੇ ਇੱਕ ਸ਼ਬਦ ਦੇ ਵਿੱਚ ਜਾਂ ਇੱਕ ਲਾਈਨ ਦੇ ਵਿੱਚ ਕਹਿਣਾ ਹੋਵੇ ਜਿਹਦੇ ਵਿੱਚ ਸਾਡੇ ਕਾਫੀ ਆਗੂਆਂ ਨੂੰ ਭੁਲੇਖਾ ਵੀ ਸੀਗਾ ਵੀ ਸ਼ਾਇਦ ਉਹ ਤਜਵੀਜ਼ ਦੇ ਵਿੱਚ ਸਾਡੇ ਕਾਨੂੰਨਾਂ ਦਾ ਖਾਤਮਾ ਹੋਊਗਾ ਕਾਲੇ ਕਾਨੂੰਨਾਂ ਦਾ ਖਾਤਮਾ ਹੋਊਗਾ ਪਰ ਉਹ ਜਿਹੜੀ ਤਜਵੀਜ਼ ਸੀਗੀ 25 ਸਫਿਆਂ ਦੀ ਤਜਵੀਜ਼ 25 ਸਫਿਆਂ ਦੀ ਤਜਵੀਜ਼ ਦਾ ਜਿਹੜਾ ਥੈਲਾ ਸੀਗਾ ਉਹ ਇਹੋ ਜਿਹਾ ਥੈਲਾ ਹੀ ਸੀ ਜਿਵੇਂ ਕੋਈ ਮੂੰਗਫਲੀਆਂ ਦੇ ਛਿਲਕਾਂ ਨਾਲ ਭਰਿਆ ਹੋਵੇ ਤੇ ਗਿਰੀ ਇੱਕ ਵੀ ਨਾ ਹੋਵੇ ਵਿੱਚ ਸੋ ਉਹ ਤਜਵੀਜ਼ ਨੂੰ ਜਥੇਬੰਦੀਆਂ ਨੇ ਦੋ ਟੁੱਕ ਜੁੱਤੀ ਦੇ ਨੋਤ ਨਾਲ ਠਕਰਾਤਾ ਹੈ ਤੇ ਅਗਲੇ ਰਣ ਜਿਹੜੇ ਪੜਾਅ ਦੀ ਰਣਨੀਤੀ ਤੈਅ ਕਰਤੀ ਹੈ ਵੀ ਅੱਜ ਤੋਂ ਬਾਅਦ ਜਿਹੜਾ ਅਸੀਂ 6 ਮੀਟਿੰਗਾਂ ਦੇ ਵਿੱਚ ਸਮਾਂ ਗਵਾਇਆ 40 ਆਗੂ ਆ ਜਿਹੜੇ ਪ੍ਰਮੁੱਖ ਸਾਰੇ ਜਥੇਬੰਦੀਆਂ ਦੇ ਆਗੂ ਹੈ ਉਹਨਾਂ ਨੇ 6 ਮੀਟਿੰਗਾਂ ਦੇ ਵਿੱਚ ਘੰਟਿਆਂ ਬੱਧੀ ਆਪਣਾ ਸਮਾਂ ਗਵਾਇਆ ਉਹ ਅੱਜ ਤੋਂ ਬਾਅਦ ਨਹੀਂ ਗਵਾਉਣਗੇ ਤੇ ਉਹਨਾਂ ਚਿਰ ਤੱਕਰ ਕੋਈ ਗੱਲਬਾਤ ਦਾ ਸੱਦਾ ਪ੍ਰਵਾਨ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੱਕਰ 3 ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਨਹੀਂ ਹੁੰਦੀ ਤੇ ਉਹਦੇ ਚੋਂ ਆਪਣਾ ਨਾਰਾ ਹੈ ਨੋਟ ਕਰ ਲਓ ਸਾਰੇ 3 ਕਾਨੂੰਨ ਚੱਕਣਾ ਚੂਰ ਇਸ ਤੋਂ ਘੱਟ ਨਹੀਂ ਕੁਝ ਮਨਜ਼ੂਰ ਸੋ ਜਿਹੜਾ ਇਹ ਅਗਲੀ ਰਣਨੀਤੀ ਦਾ ਜਿਹੜਾ ਸੱਦਾ ਤੁਹਾਨੂੰ ਦੇਤਾ 12 ਤਰੀਕ ਵਾਲਾ ਸੱਦਾ 14 ਤਰੀਕ ਵਾਲਾ ਸੱਦਾ ਉਦੋਂ ਪਹਿਲਾਂ 9 ਤਰੀਕ ਨੂੰ ਹੀ ਦੇਤਾ ਸੀਗਾ ਵੀ ਜਿਹੜੇ ਇਹ ਰਿਲਾਇੰਸ ਕੰਪਨੀ ਆ ਜਾਂ ਹੋਰ ਜਿਹੜੇ ਘਰਾਣੇ ਆ ਜਿਨ੍ਹਾਂ ਦੀ ਖਾਤਰ ਇਹ ਕਾਨੂੰਨ ਬਣਾਏ ਗਏ ਆ ਜਿਨ੍ਹਾਂ ਦੀ ਲੁੱਟ ਦਾ ਉਹਨਾਂ ਨੂੰ ਮਾਲੋਮਾਲ ਕਰਨ ਦੀ ਖਾਤਰ ਤੁਹਾਨੂੰ ਲੁੱਟਣ ਦੀ ਖਾਤਰ ਉਹ ਕਾਨੂੰਨ ਉਹ ਕੰਪਨੀਆਂ ਖਾਸ ਕਰਕੇ ਜਿਹੜੀ ਰਿਲਾਇੰਸ ਕੰਪਨੀ ਦੇ ਜਿਹੜੇ ਜੀਓ ਸਿਮ ਦਾ ਬਾਈਕਾਟ ਹੋਊਗਾ 9 ਤਰੀਕ ਤੋਂ ਬਾਅਦ ਹੀ ਤੇ ਉਸ ਤੋਂ ਬਾਅਦ 12 ਤਰੀਕ ਨੂੰ ਕੱਲ ਨੂੰ ਯਾਦ ਕਰ ਲਓ ਸਾਰੇ ਦੇਸ਼ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਜਿਹੜਾ ਕੋਰਸ ਲਾਗੂ ਕੀਤਾ ਸੀ ਤੁਸੀਂ 2 ਮਹੀਨਿਆਂ ਤੋਂ ਸਾਰੇ ਰਿਲਾਇੰਸ ਪੰਪ ਬੰਦ ਕੰਪਨੀਆਂ ਦੇ ਰਿਲਾਇੰਸ ਕੰਪਨੀ ਦੇ ਸਾਰੇ ਪੰਪ ਬੰਦ ਪੈਟਰੋਲ ਪੰਪ ਬੰਦ ਸਾਰੇ ਮਾਲਜ ਬੰਦ ਸਾਰੇ ਟੋਲ ਪਲਾਜ਼ੇ ਬੰਦ ਤੇ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਮੂਹਰੇ ਲੱਗੀ ਹੋਈ ਆ ਉਹਨਾਂ ਦੀ ਚਾਕਰੀ ਕਰ ਰਹੀ ਹੈ ਕੰਪਨੀਆਂ ਦੀ ਉਹਨਾਂ ਦੇ ਮੰਤਰੀਆਂ ਦੇ ਉਹਨਾਂ ਦੇ ਲੀਡਰਾਂ ਦੇ ਘਰ ਆ ਕੇ ਧਰਨੇ ਇਹ ਜਿਹੜਾ 12 ਤਰੀਕ ਨੂੰ ਤੁਹਾਨੂੰ ਸੱਦਾ ਦੇਤਾ ਹੈ ਤੇ ਨਾਲ ਹੀ ਇੱਕ ਜਿਹੜਾ ਸਾਡਾ ਅਸੀਂ ਸੱਦਾ ਤੂੰ ਪਹਿਲਾਂ ਦਿੱਤਾ ਸੀ ਪਹਿਲੇ ਪੜਾਅ ਦੇ ਵਿੱਚ ਦਿੱਲੀ ਚੱਲੋ ਡੇਰਾ ਡਾਲੋ ਤੇ ਦਿੱਲੀ ਦਾ ਘੇਰਾ ਡਾਲੋ ਉਹਨੂੰ ਵੀ ਕੱਲ ਨੂੰ ਕੰਪਲੀਟ ਕਰਨਾ ਉਹ ਜਿਹੜਾ ਗੜਗਾਓ ਜੈਪੁਰ ਵਾਲਾ 8 ਮਾਰਗੀ ਰਸਤਾ ਮਹਾਮਾਰਗ ਜਿਹੜਾ ਬੰਬੇ ਤੱਕ ਜਾਂਦਾ ਬੰਬੇ ਦੀਆਂ 3 ਬੰਦਰਗਾਹਾਂ ਤੱਕ ਜਾਂਦਾ ਜਿੱਥੋਂ ਸਾਰਾ ਸਮਾਨ ਵਿਦੇਸ਼ਾਂ ਤੋਂ ਇਹਨਾਂ ਕੰਪਨੀਆਂ ਦਾ ਦਿੱਲੀ ਚ ਆਉਂਦਾ ਹੈ ਉਹ ਭਰਾਵੋ ਹਜੇ ਉਹ ਜਿਹੜਾ 8 ਮਾਰਗੀ ਜੈਪੁਰ ਮਾਰਗ ਆ ਹਜੇ ਤੱਕ ਖੁੱਲ੍ਹਾ ਹੈ ਸਾਡੇ ਲਈ ਉਹ ਚੈਲੰਜ ਹੈ ਖਾਸ ਕਰਕੇ 3 ਸੂਬਿਆਂ ਦੇ ਕਿਸਾਨ ਜਥੇਬੰਦੀਆਂ ਦੇ ਲਈ ਪੰਜਾਬ ਲਈ ਹਰਿਆਣੇ ਲਈ ਰਾਜਸਥਾਨ ਲਈ ਕਿਉਂਕਿ ਉਹ ਤਿੰਨਾਂ ਦੇ ਵਿਛਦੀ ਆਉਂਦਾ ਹੈ ਪੰਜਾਬ ਭਾਵੇਂ ਸਾਈਡ ਤੇ ਰਹਿ ਗਿਆ ਪਰ ਇਸ ਨੂੰ ਪੰਜਾਬ ਤੇ ਹਰਿਆਣੇ ਨੂੰ ਅਸੀਂ ਇਕੱਠੇ ਗਿਣਦੇ ਹਾਂ ਸੋ ਤਿੰਨਾਂ ਲਈ ਚੈਲੰਜ ਹੈ ਭਾਵੇਂ ਇਹਨਾਂ ਨੇ 2 ਸੂਬਿਆਂ ਨੇ ਜ਼ਿੰਮੇਵਾਰੀ ਲਈ ਹੈ ਕੱਲ ਨੂੰ ਜੇ ਬੰਦ ਨਹੀਂ ਹੁੰਦਾ ਤਾਂ ਸਾਡੇ ਲਈ ਚੁਣੌਤੀ ਹੈ ਭਾਵੇਂ ਸਾਨੂੰ ਇੱਥੋਂ ਟਰਾਲੀਆਂ ਦਾ ਪ੍ਰਬੰਧ ਕਰਕੇ ਲਿਜਾਣਾ ਪਵੇ ਉਹ ਹਰ ਹਾਲ ਬੰਦ ਹੋਣਾ ਚਾਹੀਦਾ ਸੋ ਜਦੋਂ ਇਹਨਾਂ ਦੀ ਟਿੰਬਰੀ ਟੈਟ ਹੋਊਗੀ ਕੰਪਨੀਆਂ ਦੀ ਅਲਾਇੰਸ ਦੀ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਇਹਨਾਂ ਦੀ ਕੰਪਨੀ ਬੰਦ ਝੁੰਬਰੀ ਟੈਟ ਹੋਊਗੀ ਫਿਰ ਇਹਨਾਂ ਨੇ ਕਿਉਂਕਿ ਇਹਨਾਂ ਨੇ ਕਹਿ ਕੇ ਮੋਦੀ ਤੋਂ ਬਣਵਾਏ ਆ ਕਾਨੂੰਨ ਤੇ ਜਦੋਂ ਇਹਨਾਂ ਦਾ ਸੇਕ ਲੱਗੂਗਾ ਇਹਨਾਂ ਦੀ ਬਾਹ ਨੂੰ ਬੱਟ ਚੜਿਆ ਜਾਊਗਾ ਇਹਨਾਂ ਨੇ ਫਿਰ ਕਹਿਣਾ ਵੀ ਭਾਈ ਮੋਦੀ ਜੀ ਕਾਨੂੰਨ ਵਾਪਸ ਲੈ ਲਓ ਸਾਡਾ ਬੁਰਾ ਹਾਲ ਹੈ ਸੋ ਆਪਾਂ ਉਹਨਾਂ ਦੀ ਬਾਹ ਬਰੋੜਦੇ ਹੋਏ ਉਹਨਾਂ ਦੀ ਬਾਹ ਨੂੰ ਬੱਟ ਚੜਦੇ ਹੋਏ ਇਹ ਕਾਨੂੰਨ ਰੱਦ ਕਰਾਉਣੇ ਆ ਇਹ ਰਣਨੀਤੀ ਰਾਹ ਅਪਣਾ ਲਿਆ ਆਪਾਂ ਅਗਲੀ ਗੱਲ ਹੈ ਜਿਹੜੀ ਮੈਂ ਕਹਿਣਾ ਚਾਹੁੰਦਾ ਬਹੁਤ ਆ ਰਹੇ ਆ ਟਰਾਲੀਆਂ ਦੀਆਂ ਟਰਾਲੀਆਂ ਪਰ ਅਜੇ ਜਿਵੇਂ ਪਹਿਲਾਂ ਵਾਲੇ ਬੁਲਾਰਿਆਂ ਨੇ ਦੱਸਿਆ ਵੀ ਜੇ ਪਿੰਡ ਦੇ ਵਿੱਚ 500 ਘਰ ਹੈ ਖੇਤੀ ਕਰਨ ਵਾਲਿਆਂ ਦਾ ਅਜੇ 500 ਦੀ ਹਾਜ਼ਰੀ ਨਹੀਂ ਲੱਗੀ ਅਜੇ ਇਹ ਵੀ ਸਾਡਾ ਕਾਰਜ ਹੈ ਕੱਲ੍ਹ ਨੂੰ 12 ਤਰੀਕ ਨੂੰ ਕੰਪਨੀਆਂ ਵਾਲਾ ਤੇ 14 ਤਰੀਕ ਨੂੰ ਧਰਨੇ ਵਾਲਾ
ਜਿਵੇਂ ਭਾਰਤ ਬੰਦ ਕੀਤਾ ਸੀ 8 ਤਰੀਕ ਨੂੰ ਮੋਰਚੇ ਦੇ ਬੱਦਲ ਕਿਹ ਦਿਨ ਗੁੰਜਾਏ ਸੀਗੇ ਸਾਰੇ ਇੰਡੀਆ ਦੇ ਵਿੱਚ ਉਵੇਂ 14 ਤਰੀਕ ਨੂੰ ਵੀ ਇੱਕੋ ਹੀ ਦਿਨ ਸਾਰੇ ਡੀਸੀਆਂ ਤੇ ਇਕੱਠ ਕਰਕੇ ਮੋਰਚੇ ਦੇ ਬੱਦਲ ਗੁੰਜਾਉਣੇ ਆ ਤੇ ਨਾਲ ਉਹ ਕਿਸਾਨਾਂ ਨੂੰ ਕਹਿ ਦਿਓ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਤੁਹਾਨੂੰ ਪਤਾ ਹੋਣਾ ਕਿਹਾ ਸੀਗਾ ਆਪਣੇ ਆਖਰੀ ਸਮੇਂ ਦੇ ਵਿੱਚ ਅਬਚਲ ਨਗਰ ਨਦੇੜ ਸਾਹਿਬ ਵਿਖੇ ਜਿੱਥੇ ਗੁਲਾਮੀ ਵਿਰੁੱਧ ਜੰਗ ਹਰ ਤਰ੍ਹਾਂ ਦੀ ਆਰਥਿਕ ਰਾਜਨੀਤਿਕ ਵਿਚਾਰਧਾਰਕ ਗੁਲਾਮੀ ਦੀ ਜੰਗ ਦਾ ਤੁਹਾਨੂੰ ਸੰਭਾਈ ਸੀ ਤੁਹਾਨੂੰ ਬਾਂਗਡੋਰ ਸੰਭਾਈ ਸੀ ਜਿਹੜੀ ਥਾਂ ਤੋਂ ਉਸ ਥਾਂ ਤੋਂ ਇੱਕ ਇਹ ਵੀ ਕਿਹਾ ਸੀਗਾ ਵੀ ਜਿਹੜਾ ਵੀ ਸਿੱਖ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਨਦੇੜ ਸਾਹਿਬ ਨਹੀਂ ਆਊਗਾ ਉਹ ਸਿੱਖ ਨਹੀਂ ਖਾ ਸਕੂਗਾ ਤੇ ਉਸੇ ਤਰੀਕੇ ਨਾਲ ਤੁਸੀਂ ਸਪੀਕਰਾਂ ਤੋਂ ਗੁਰੂ ਘਰ ਵਾਲੇ ਸਪੀਕਰਾਂ ਤੋਂ ਸਾਰੇ ਪਿੰਡਾਂ 'ਚ ਅਨਾਊਂਸ ਕਰਵਾ ਦਿਓ ਵੀ ਜਿਹੜਾ ਵੀ ਕਿਸਾਨ ਅਜੇ ਤੀਕਰ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਇਆ ਨਹੀਂ ਉਹ ਕਿਸਾਨ ਨਹੀਂ ਖਾ ਸਕਦਾ ਉਹ ਪੰਜਾਬੀ ਨਹੀਂ ਖਾ ਸਕਦਾ ਆਪਾਂ ਪਹਿਲਾਂ ਵੀ ਪ੍ਰੇਰ ਕੇ ਲਿਆਂਦਾ ਕਿਸੇ ਨੂੰ ਧੱਕੇ ਦਾ ਨਹੀਂ ਲਿਆਂਦਾ 2 ਮਹੀਨੇ ਪ੍ਰਚਾਰ ਕੀਤਾ ਤੇ ਹੁਣ ਵੀ ਪ੍ਰੇਰ ਨਹੀਂ ਹੈ ਕਿਉਂਕਿ ਅਸੀਂ ਉਡੀਕ ਰਹੇ ਹਾਂ ਉਹਨਾਂ ਨੂੰ ਇਹ ਕੋਈ ਧਮਕੀ ਨਹੀਂ ਇਹ ਪ੍ਰੇਰਨਾ ਇੱਕ ਮਾੜੀ ਜੀ ਕਰੜੀ ਪ੍ਰੇਰਨਾ ਵੀ ਭਾਈ ਜੇ ਕਿਸਾਨ ਬਣਨਾ ਜੇ ਕਿਸਾਨਾਂ ਦੇ ਘੇਰੇ 'ਚ ਰਹਿਣਾ ਪੰਜਾਬੀ ਕਹਾਉਣਾ ਸੱਚਾ ਸੁੱਚਾ ਕਿਸਾਨ ਕਹਾਉਣਾ ਤਾਂ ਫਿਰ ਉਹ ਮੋਰਚਾ ਹੁਣ ਤੇਰੀ ਹਾਜ਼ਰੀ ਮੰਗਦਾ ਭਾਵੇਂ 24 ਘੰਟੇ ਹਾਜ਼ਰੀ ਲਾਇਆ ਤੇਰੀ ਹਾਜ਼ਰੀ ਲੱਗਣੀ ਚਾਹੀਦੀ ਹੈ ਤੇ ਜਦੋਂ ਇਹ ਸੱਦਾ ਸਫਲ ਹੋ ਗਿਆ ਲਾਗੂ ਹੋ ਗਿਆ ਵੀ ਹੀਰਾ ਘੱਤਲ ਗਿਆ ਫਿਰ ਮੇਰਾ ਖਿਆਲ ਹੈ ਇਹ ਬਹੁਤਾ ਚਿਰ ਨਹੀਂ ਅੜਿਆ ਰਹਿਣਾ ਤੇ ਇਕੱਲੇ 3 ਕਾਨੂੰਨ ਹੀ ਨਹੀਂ ਜਿਹੜੀ ਸਾਡੀ ਵਰਛੇ ਦੀ ਨੋਕ ਹੈ ਹੁਣ 3 ਕਾਨੂੰਨ ਘੋਲ ਦੇ ਵਰਛੇ ਦੀ ਇਹ 3 ਕਾਨੂੰਨ ਹੀ ਨਹੀਂ ਅਸੀਂ ਸਮੁੱਚਾ ਮੰਗ ਪੱਤਰ 8 ਮੰਗਾਂ ਮੰਗ ਪੱਤਰ ਇੱਥੋਂ ਜਿਹੜਾ ਮਨਵਾ ਕੇ ਜਾਵਾਂਗੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਬਣਵਾਵਾਂਗੇ ਇਹਨਾਂ ਕਹਿੰਦਾ ਹੋਏ ਸਾਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਰਿਆਂ ਨੂੰ ਬੇਨਤੀ ਆ ਜਦੋਂ ਮੈਂ ਨੇੜੇ ਆ ਜਾ ਐਮਰਜੈਂਸੀ ਫੈਸਲੇ ਬਦਲਣੇ ਪੈਂਦੇ ਆ ਕੋਈ ਕੱਟੜ ਨਹੀਂ ਹੋਣਾ ਚਾਹੀਦਾ ਮੈਂ ਆ ਜਿਹੜੇ ਬੁਲਾਰੇ ਬੈਠੇ ਨੇ ਇਹਨਾਂ ਨੇ ਪੰਜਾਬ ਦੀ ਮੀਟਿੰਗ 'ਚ ਜਾਣਾ 2 ਵਜੇ ਉਦੋਂ ਪਹਿਲਾਂ ਸਾਰੇ ਬੁਲਾਰੇ 3-4 ਨੇ ਨਿਕਾਉਣੇ ਨੇ ਬੁਲਾਰੇ ਇਸ ਗੱਲ ਦੀ ਜੈਦਰਾ ਕਰਨ ਵੀ ਇੰਨਾ ਸਮਾਂ ਹੁੰਦਾ ਅਵਤਾਰ ਸਿੰਘ ਜੀ ਮਹਿਮਾ ਕ੍ਰਾਂਤੀਕਾਰੀ ਕਿਸਾਨ ਜੀ ਨੇ ਪੰਜਾਬ ਉਹਨਾਂ ਤੋਂ ਬਾਅਦ ਬੂਟਾ ਸਿੰਘ ਸ਼ਾਦੀਪੁਰ ਤਿਆਰ ਰਹਿਣ ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਲ ਮੇ ਹੈ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਮੇਰੀਆਂ ਮਾਤਾਵਾਂ ਭੈਣਾਂ ਸਾਥੀ ਸੁਰਜੀਤ ਫੂਲ ਜੀ ਬੋਲ ਕੇ ਗਏ ਆ ਮੈਂ ਉਹਨਾਂ ਤੋਂ ਉਹਨਾਂ ਦੀ ਗੱਲ ਨੂੰ ਕੰਟੀਨਿਊ ਕਰਦੇ ਹੋਏ ਕਰਨ 2-3 ਮਿੰਟ ਹੀ ਲੈਣੇ ਆ 2-3 ਜ਼ਰੂਰੀ ਗੱਲਾਂ ਕਰਨੀਆਂ ਇੱਕ ਤਾਂ ਇਹ ਕਿ ਤੁਸੀਂ ਹੁਣ ਤੱਕ ਕੀਤਾ ਕੀ ਵੇਖੋ ਜਿਹੜਾ ਵੀ ਹਮਲਾਵਰ ਚੜ੍ਹ ਕੇ ਆਇਆ ਅੱਜ ਜਿੱਥੇ ਤੁਸੀਂ ਖੜੇ ਹੋ ਇੱਥੋਂ ਇੱਕ ਯੁੱਗ ਦਾ ਅੰਤ ਹੋਣਾ ਤੇ ਦੂਜੇ ਦੀ ਸ਼ੁਰੂਆਤ ਹੋਣੀ ਆ ਸਿਕੰਦਰ ਦੁਨੀਆ ਜਿੱਤਦਾ ਆਇਆ ਸੀ ਤੇ ਪੋਰਸ ਨੇ ਡੱਕ ਲਿਆ ਹਾਰ ਕੇ ਵੀ ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ ਤੂੰ ਮੇਰੇ ਨਾਲ ਉਹ ਕਰ ਜੋ ਇੱਕ ਜਿੱਤਿਆ ਰਾਜਾ ਹਾਰੇ ਨਾਲ ਕਰਦਾ ਉਸ ਤੋਂ ਬਾਅਦ ਜਦੋਂ ਬਾਬਰ ਆਇਆ ਸਾਡੇ ਬਾਬੇ ਨੇ ਉਹਨੂੰ ਵੰਗਾਰਿਆ ਵੀ ਤੂੰ ਬਾਬਰ ਨਹੀਂ ਤੂੰ ਜਾਬਰ ਹੈ ਪਾਪ ਕੀ ਜੰਜ ਲੈ ਕਾਬਲੋਂ ਧਾਇਆ ਜ਼ੋਰੀ ਮੰਗੇ ਦਾਣ ਵੇ ਲਾਲੋ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਦਿੱਲੀ ਆ ਕੇ ਸ਼ਹੀਦੀ ਦਿੱਤੀ ਸਾਡੇ ਸੂਰਮਿਆਂ ਨੇ ਜਦੋਂ ਅੰਗਰੇਜ਼ ਸਾਰੀ ਦੁਨੀਆਂ ਨੂੰ ਜਿੱਤਦੇ ਆਏ ਜਦੋਂ ਪੰਜਾਬ ਵੱਲ ਵੜੇ ਤੇ ਆਹ ਜਿੱਥੋਂ ਫਿਰੋਜ਼ਪੁਰ ਜਿੱਥੋਂ ਮੈਂ ਆਇਆ ਉੱਥੇ ਸੰਧੀ ਕਰਨੀ ਪਈ ਉਹ ਵੜ ਨਹੀਂ ਸਕੇ ਛੇਤੀ ਜਿੰਨਾ ਚਿਰ ਰਣਜੀਤ ਸਿੰਘ ਜਿਉਂਦਾ ਸੀ ਪੰਜਾਬ 'ਚ ਵੜ ਨਹੀਂ ਸਕੇ ਉਸ ਤੋਂ ਬਾਅਦ ਭਗਤ ਸਿੰਘ ਹੋਣਾ ਨੇ ਕੁਰਬਾਨੀ ਦੇ ਕੇ ਲੜਾਈ ਲੜੀ ਗੋਰਿਆਂ ਦੇ ਖਿਲਾਫ ਉਹਨਾਂ ਦੇ ਮੰਚ ਨੂੰ ਵਰਤਿਆ ਤੇ ਅੱਜ ਜਦੋਂ ਇਸ ਦੇਸ਼ ਦੇ ਤਖ਼ਤ ਤੇ ਮੋਦੀ ਅਮਿਤ ਸ਼ਾਹ ਵਰਗੇ ਬੈਠੇ ਨੇ ਜਿਨ੍ਹਾਂ ਨੇ ਸਾਰੀਆਂ ਕਮਿਊਨਿਟੀਆਂ ਨੂੰ ਦਬਲ ਕੇ ਰੱਖਤਾ ਉਹ ਜਿਹੜਾ ਸਭ ਤੋਂ ਖੂੰਖਾਰ ਹੈ ਗ੍ਰਹਿ ਮੰਤਰੀ ਜਿਹਦੇ ਨਾਲ ਮੀਟਿੰਗ ਹੋਈ ਕਿਸਾਨਾਂ ਦੀ ਤੁਹਾਡੀ ਲੀਡਰਸ਼ਿਪ ਨੇ ਉਹਦੀ ਅੱਖ ਚੱਖ ਪਾ ਕੇ ਕਹਿਣ ਦੀ ਜ਼ਰੂਰਤ ਕੀਤੀ ਜਦੋਂ ਉਹਨੇ ਇਹ ਗੱਲ ਕਹੀ ਕਿ ਆਓ ਇਹਦੇ ਤੇ ਚਰਚਾ ਕਰੀਏ ਤਾਂ ਸਾਡੇ ਆਗੂਆਂ ਨੇ ਪੁੱਛਿਆ ਕਿ ਕਾਨੂੰਨ ਬਣਾਉਣ ਤੋਂ ਪਹਿਲਾਂ ਤੁਸੀਂ ਚਰਚਾ ਕੀਤੀ ਸੀ ਪਤਾ ਉਹਨੇ ਕੀ ਕਿਹਾ ਕਹਿੰਦਾ ਜੀ ਗਲਤੀ ਹੋ ਗਈ ਆਓ ਹੁਣ ਕਰ ਲਈਏ
ਤਾਂ ਤੁਹਾਡੇ ਆਗੂਆਂ ਨੇ ਜੁਰਤ ਨਾਲ ਕਿਹਾ ਉਹਦੀ ਅੱਖ ਚੱਕ ਪਾ ਕੇ ਤੁਸੀਂ ਪਹਿਲਾਂ ਚਰਚਾ ਨਹੀਂ ਕੀਤੀ ਅਸੀਂ ਹੁਣ ਨਹੀਂ ਕਰਨੀ ਇੱਕੋ ਹੀ ਮੰਗ ਆ ਦੱਸੋ ਕਾਨੂੰਨ ਰੱਦ ਕਰਦੇ ਹੋ ਕਿ ਨਹੀਂ ਰੱਦ ਕਰਦੇ ਇਹ ਜੁਰਤ ਹੈ ਤੁਹਾਡੀ ਪੰਜਾਬੀਆਂ ਦੀ ਸੋ ਇੱਕ ਗੱਲ ਇਹ ਜ਼ਰੂਰੀ ਹੈ ਆਹ ਜਿਹੜੀ ਤੁਹਾਡੀ ਲੀਡਰਸ਼ਿਪ ਬੈਠੀ ਹੈ ਇਹਨਾਂ ਨੇ ਉਮਰਾਂ ਹੰਡਾਤੀਆਂ ਇਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਥਾਣੇ ਦੀ ਕੁੱਟ ਖਾ ਲਈ ਹੈ ਕਿੰਨੇ ਕਿੰਨੇ ਪਰਚੇ ਪਵਾਈ ਬੈਠੇ ਨੇ ਇਹਨਾਂ ਤੇ ਯਕੀਨ ਰੱਖੋ ਬੜੇ ਲੋਕ ਨੇ ਜਿਹੜੇ ਕੂੜ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ ਤੇ ਇੱਥੋਂ ਖਲੋ ਕੇ ਵੀ ਕਰੀ ਜਾਂਦੇ ਨੇ ਭਰਮ ਫੈਲਾ ਰਹੇ ਨੇ ਤੁਹਾਡੀ ਲੀਡਰਸ਼ਿਪ ਰਾਹੀਂ ਇਹਨਾਂ ਤੇ ਯਕੀਨ ਰੱਖੋ ਜਿੱਤ ਜਿਹੜੀ ਯਕੀਨੀ ਹੋਊਗੀ ਦੂਜੀ ਗੱਲ ਭਰਾਵੋ ਸਾਡੇ ਤੇ ਅੱਜ ਰਾਜ ਕੀਤਾ ਵੇਖੋ ਕਦੇ ਰਾਜ ਸੀਗਾ ਡਾਂਗ ਦਾ ਕਦੇ ਕਿਰਪਾਨ ਦਾ ਕਦੇ ਬੰਦੂਕ ਦਾ ਅੱਜ ਕਾਨੂੰਨ ਦਾ ਬਣਾਇਆ ਪਿਆ ਹੈ ਕਿਉਂਕਿ ਬਾਬਰ ਸਾਨੂੰ ਦੱਸਿਆ ਸਾਨੂੰ ਮੁਗਲ ਦੱਸੇ ਸਾਨੂੰ ਅੰਗਰੇਜ਼ ਦੱਸਿਆ ਚਿੱਟੀ ਚਮੜੀ ਵਾਲੇ ਅੱਜ ਸਾਨੂੰ ਸਾਡਾ ਦੁਸ਼ਮਣ ਦਿਸਦਾ ਨਹੀਂ ਉਹ ਕਹਿੰਦੇ ਨੇ ਤੁਸੀਂ ਵੋਟਾਂ ਪਾਉਣੇ ਹੋ ਤੇ ਤੁਸੀਂ ਹੀ ਸਰਕਾਰ ਚੁਣਦੇ ਹੋ ਤੁਹਾਡੀ ਚੁਣੀ ਹੋਈ ਸਰਕਾਰ ਤੁਹਾਡੇ ਵਾਸਤੇ ਜਿਹੜੀਆਂ ਲੈ ਕੇ ਆਉਂਦੀਆਂ ਆ ਜਿਹੜੀਆਂ ਨੀਤੀਆਂ ਪਰ ਭਰਾਵੋ ਦੋ ਚੀਜ਼ਾਂ ਨੇ ਅਸੀਂ ਸਰਕਾਰ ਬਦਲਦੇ ਹਾਂ ਹਮੇਸ਼ਾ ਵੋਟਾਂ ਪਾ ਕੇ ਜਾਂ ਈਵੀਐਮ ਨਾਲ ਬਣਾਉਂਦੇ ਨੇ ਰਾਜ ਨਹੀਂ ਬਦਲਦਾ ਤੁਸੀਂ ਚਿਹਰੇ ਬਦਲ ਲਓ ਮੋਦੀ ਨੂੰ ਬਦਲ ਲਓ ਹੋਰ ਨੂੰ ਲੈ ਆਓ ਪਰ ਰਾਜ ਦੇ ਚਾਰ ਮੁੱਖ ਥਾਮਾਂ ਫੌਜ ਸਭ ਤੋਂ ਮੁੱਖ ਆ ਫੌਜ ਤੋਂ ਬਿਨਾਂ ਰਾਜ ਨਹੀਂ ਕੀਤਾ ਜਾ ਸਕਦਾ ਥਾਣੇ ਤੇ ਕਚਹਿਰੀਆਂ ਦੂਜਾ ਜਿਹੜੀਆਂ ਲੋਕਾਂ ਨੂੰ ਕੰਟਰੋਲ ਕਰਦੀਆਂ ਨੇ ਤੀਜਾ ਸਿਵਲ ਪ੍ਰਸ਼ਾਸਨ ਜਿਹੜਾ ਥੱਲੇ ਪਟਵਾਰੀ ਕਾਨੂੰਨ ਤਹਿਸੀਲਦਾਰ ਰਾਸ਼ਟਰੀ ਤੋਂ ਸ਼ੁਰੂ ਹੋ ਕੇ ਉੱਪਰ ਰਾਸ਼ਟਰਪਤੀ ਤੱਕ ਜਾਂਦਾ ਹੈ ਤੇ ਚੌਥਾ ਹੈ ਜਿਹੜਾ ਤੁਹਾਨੂੰ ਦਿੱਤਾ ਵੋਟਾਂ ਨਾਲ ਇੱਕ ਦੂਜੇ ਦਾ ਸਿਰ ਪਾੜੀ ਚੱਲੋ ਹੁਣ ਇਹ ਚਾਰੇ ਜਵਾਬ ਦੇ ਕਿਹਨੂੰ ਨੇ ਇਹ ਜਵਾਬ ਦੇ ਸੰਵਿਧਾਨ ਨੂੰ ਤੇ ਸੰਵਿਧਾਨ ਦੇ ਉੱਪਰ ਉਦੋਂ ਇੱਕ ਈਸਟ ਇੰਡੀਆ ਕੰਪਨੀ ਬੈਠੀ ਸੀ ਅੱਜ ਦੇਸ਼ੀ ਵਿਦੇਸ਼ੀ 6-7 ਹਜ਼ਾਰ ਕੰਪਨੀਆਂ ਬੈਠੀਆਂ ਨੇ UNO WTO ਉਹ ਸਾਰੀਆਂ ਸੰਸਥਾਵਾਂ ਇਹਨਾਂ ਨੂੰ ਚਲਾ ਰਹੀਆਂ ਨੇ ਤੇ ਉਹਨਾਂ ਦੇ ਰਾਹੀਂ ਕਾਨੂੰਨ ਬਣਾ ਕੇ ਲਾਗੂ ਹੁੰਦਾ ਕਦੇ ਅੰਬਾਨੀ ਤੁਹਾਡੇ ਪਿੰਡ ਨਹੀਂ ਆਉਣਾ ਕਦੇ ਅਡਾਨੀ ਤੁਹਾਡੇ ਪਿੰਡ ਨਹੀਂ ਆਉਣਾ ਕਦੇ ਅਮਰੀਕਨ ਸਾਮਰਾਜ ਵਾਲਾ ਨਹੀਂ ਆਉਣਾ ਉਹਨਾਂ ਨੇ ਆਪਦੇ ਇਹਨਾਂ ਬਣਾਈਆਂ ਹੋਈ ਸਰਕਾਰਾਂ ਦੇ ਥਰੂ ਨੀਤੀਆਂ ਥੱਲੇ ਤੱਕ ਲੈ ਕੇ ਜਾਣੀਆਂ ਇਹਨਾਂ ਪਾਰਟੀਆਂ ਦੇ ਰਾਹੀਂ ਉਹਨੂੰ ਲਾਗੂ ਕਰਨਾ ਸਿਵਲ ਪ੍ਰਸ਼ਾਸਨ ਦੇ ਰਾਹੀਂ ਜਿਹੜਾ ਚੂੰ ਕਰੂਗਾ ਸਰਜੀਤ ਫੂਲ ਜੇ ਦੇ ਖਿਲਾਫ਼ ਬੋਲੂਗਾ ਨਾ ਤੇ ਇਹਦੇ ਥਾਣੇਦਾਰ ਇਹਦੇ ਬੂਹੇ ਖੜ੍ਹ ਜੂ ਜਾ ਕੇ ਵੀ ਤੂੰ ਕੌਣ ਹੁੰਦਾ ਜੇ ਲੋਕ ਇਹਨਾਂ ਤਿੰਨਾਂ ਥੰਮਾਂ ਤੋਂ ਬਾਗੀ ਹੋ ਜਾਣ ਤੇ ਫਿਰ ਇਹ ਰਾਸ਼ਟਰਪਤੀ ਲਾਜ ਲਾ ਕੇ ਫੌਜ ਚੜਾ ਦਿੰਦੇ ਆ ਵੀ ਸਾਡਾ ਜਿਹੜਾ ਰਾਜ ਪ੍ਰਬੰਧ ਹੈ ਕਾਇਮ ਰਹਿਣਾ ਚਾਹੀਦਾ ਲੋਕਾਂ ਨੂੰ ਦਬਾਉਣਾ ਸੋ ਸਤਿਕਾਰਯੋਗ ਸਾਥੀਓ ਸਾਡੀ ਜਿਹੜੀ ਅੱਜ ਲੜਾਈ ਹੈ ਅੱਜ ਸਾਡੀ ਲੜਾਈ ਕੋਈ ਇਹ ਨਾ ਸਮਝੇ ਮੋਦੀ ਹੈ ਜਿਹੜਾ ਮੋਦੀ ਨਾਲ ਸਾਡੀ ਲੜਾਈ ਕਿਉਂਕਿ ਉਹ ਚਿਹਰਾ ਉਹਨਾਂ ਦਾ ਅਮਿਤ ਸ਼ਾਹ ਵਰਗਾ ਲੜਾਈ ਹੈ ਪਰ ਇਹਨਾਂ ਦੇ ਪਿੱਛੇ ਜਿੰਨੀਆਂ ਕੰਪਨੀਆਂ ਬੈਠੀਆਂ ਨੇ ਅੰਬਾਨੀ ਅਡਾਨੀ ਟਾਟੇ ਬਿਰਲੇ ਬੈਠੇ ਨੇ ਜਾਂ ਉੱਤੇ ਸਾਮਰਾਜੀ ਕੰਪਨੀਆਂ ਅਮਰੀਕਾ ਵਰਗੀਆਂ ਵਾਲਮਟ ਵਰਗੀਆਂ ਬੈਠੀਆਂ ਨੇ ਉਹਨਾਂ ਨਾਲ ਲੜਾਈ ਹੈ ਤਾਂ ਉਹ ਲੜਾਈ ਜਿੱਤੀ ਕਿਵੇਂ ਜਾਣੀ ਹੈ ਮੈਂ ਲਾਸਟ ਮਿੰਟ ਦੇ ਵਿੱਚ ਤੁਹਾਨੂੰ ਦੱਸਦਾ ਭਰਾਵੋ ਜੇ ਕਸ਼ਮੀਰ ਦੇ ਬਾਗ ਖੋਣੇ ਨੇ ਧਾਰਾ 370 ਤੋੜ ਕੇ ਉਹਨਾਂ ਨੂੰ ਜਹਾਦੀ ਕਰਾਰ ਦਿੱਤਾ ਜੇ ਜਲ ਜੰਗਲ ਜ਼ਮੀਨ ਖੋਣੀਆਂ ਮੱਧ ਭਾਰਤੀ ਤਾਂ ਉੱਥੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਲਾਗੂ ਕਰਕੇ ਉੱਥੇ ਲੜ ਰਹੇ ਲੋਕਾਂ ਨੂੰ ਨਕਸਲਾਈਟ ਮਾਓਵਾਦੀ ਕਹਿ ਕਹਿ ਕੇ ਬੰਦ ਕਰਤਾ ਜੇ ਬੁੱਧੀਜੀਵੀ ਬੋਲਦੇ ਆ ਜੇ ਪੱਤਰਕਾਰ ਬੋਲਦੇ ਆ ਜੇ ਸਟੂਡੈਂਟ ਬੋਲਦੇ ਆ ਅਰਬਨ ਨਕਸਲ ਸ਼ਹਿਰੀ ਮਾਓਵਾਦੀ ਕਹਿ ਕੇ ਜੇਲਤ ਕੁੰਤੇ UAPA ਲਾ ਕੇ ਜੇਕਰ ਪੰਜਾਬ ਦੇ ਲੋਕ ਬੋਲਦੇ ਆ ਇਹਨਾਂ ਨੂੰ ਖਾਲਿਸਤਾਨੀ ਕਹਿਤਾ ਜੇ ਕੋਈ ਹੋਰ ਬੋਲਦਾ ਉੱਤਰ ਪੂਰਬ ਵਾਲਾ ਬੰਗਲਾਦੇਸ਼ੀ ਕਹਿ ਕੇ ਡਿਟੈਂਸ਼ਨ ਸੈਂਟਰਾਂ 'ਚ ਭੇਜਤਾ ਪਰ ਅਸੀਂ ਇਸ ਦੁਸ਼ਮਣ ਦੇ ਖਿਲਾਫ਼ ਜਦੋਂ ਕਿਸਾਨ ਬਣ ਕੇ ਲੜਦੇ ਹਾਂ ਤਾਂ ਇਹਦੇ ਕੋਲ ਕੋਈ ਚਾਰਾ ਨਹੀਂ ਰਹਿ ਜਾਂਦਾ ਕਿਉਂਕਿ ਭਾਰਤ ਖੇਤੀ ਪ੍ਰਧਾਨ ਸੂਬਾ ਹੈ ਤੇ ਇਹਨਾਂ ਨੇ ਵੋਟਾਂ ਲੈਣ ਵੀ ਫਿਰ ਇੱਥੇ ਹੀ ਆਉਣਾ ਹੁੰਦਾ ਹੈ ਸੋ ਇਸ ਕਰਕੇ ਅਸੀਂ ਇੱਕਮੁੱਠ ਹੋ ਕੇ ਪੰਜਾਬੀ ਕਸ਼ਮੀਰੀ ਆਦਿਵਾਸੀ ਬਿਹਾਰੀ ਮਹਾਰਾਸ਼ਟਰ ਸਾਰੇ ਜਦੋਂ ਇੱਕਮੁੱਠ ਹੋ ਕੇ ਆਏ ਹਾਂ ਤਾਂ ਅੱਜ ਜਿਹੜਾ ਕਹਿ ਰਿਹਾ ਸਾਰੀਆਂ ਸੋਧਾਂ ਕਰ ਦਿੰਦੇ ਕਾਨੂੰਨ ਵਾਪਸ ਨਾ ਲਵੋ ਕਾਨੂੰਨ ਵਾਪਸ ਲੈਣ ਦੀ ਇੱਕੋ ਹੀ ਗੱਲ ਹੈ ਭਰਾਵੋ ਅੱਜ ਜਿਹੜਾ ਮੋਦੀ ਅਮਿਤ ਸ਼ਾਹ ਨਾ ਜਿਹੜਾ 20 ਸਾਲਾਂ ਤੋਂ ਜਿਹਦੇ ਹੱਥਰੇ ਘੋੜੇ ਨੂੰ ਕਿਸੇ ਨੇ ਹੱਥ ਨਹੀਂ ਪਾਇਆ ਪੰਜਾਬੀਆਂ ਨੇ ਘੂਰ ਕੇ ਬਿਠਾ ਤਾ ਘੂਰ ਕੇ ਤੇ ਅੱਜ ਜਦੋਂ ਕਾਨੂੰਨ ਰੱਦ ਕਰਾ ਕੇ ਜਾਵਾਂਗੇ ਮੋਦੀ ਸ਼ਾਹ ਯੁੱਗ ਦਾ ਅੰਤ ਹੋਊਗਾ ਤੇ ਲੋਕਾਂ ਦਾ ਸਮਾਜ ਸਿਰਜਣ ਵਾਲਾ ਭਗਤ ਸਿੰਘ ਦਾ ਸਮਾਜ ਸਿਰਜਣ ਵਾਲਾ ਬਾਬੇ ਨਾਨਕ ਦੇ ਸੱਭੇ ਸਾਂਝੀਵਾਲ ਦਾ ਸਮਾਜ ਸਿਰਜਣ ਵਾਲੇ ਯੁੱਗ ਦਾ ਸ਼ੁਰੂਆਤ ਹੋਣੀ ਹੈ ਜਿੱਤ ਤੁਹਾਡੀ ਹੋਣੀ ਹੈ ਡਟੇ ਰਹੋ ਲੀਡਰਸ਼ਿਪ ਤੇ ਭਰੋਸਾ ਰੱਖੋ ਅੰਤ ਦੇ ਵਿੱਚ ਮੈਂ ਇਹੀ ਕਹੂੰਗਾ ਜੈ ਜਨਤਾ ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ ਹੋਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
अंग्रेजा नू एक गल बड़ी चुभी सी, जलियां वाले बाग का जिहड़ा कांड रचिया सी उह इस गल तों रचिया सी क्योंकि उन्होंने काले कानून के खिलाफ हिंदू सिख मुसलमान ईसाई सारे कट्ठे होए सी। अज आ उही जिहड़ियां वख-वख पग्गां वख-वख सूबियां दे आए लोग हिंदू मुसलम सिख ईसाई अज जी अंग्रेजा की औलाद आ काले अंग्रेज उन्होंने दरां ते आ असी इस जिहड़ी साडी हैगी एकमुठता इहनू पक्की करना और इहनू खंडाउण की गल करनगे। कोई भी स्टेज तो आके इहो जी गल ना करे, ये स्टेज हिंदू सिख मुसलमान ईसाइयों की सांझी आ, किसानां दी सांझी आ। एक गल आई सी मैं तुहानू दस के गया सी मूड़ी पाई होई आ, मूड़ी आपां उदों पाउंदे आ थोड़े चिर च ही दुध निकले होना मझ दे हेठो, मझ घबराई होई आ, बहुता लम्मा नहीं जांदा, हौसले रखो डटे रहो। हुण अगले बुलारे बूटा सिंह शादीपुर जी तुहाडे नाल विचार सांझे करनगे, उहदे बाद बलदेव सिंह सरसा जी तैयार रहण। परम सत्कारयोग दूरों नेड़े आए सारे ही मेरे किसान वीरों, मावां भैणां बजुर्ग साथी, मंच ते सारियां ही जथेबंदियां दे जजारू आगू, आओ फतेह दी सांझ पाओ। वाहेगुरु जी का खालसा, वाहेगुरु जी की फतेह। किसान वीरो गल नहीं बनती, मैनू तकरीबन तकरीबन हर बार फतेह दुबारे बुलाउणी पैंदी है। देखो किसी शायर ने भी लिखा ना, जिहदी रग विच फतेह उहदी जग विच फतेह, जिहदी जबान ते फतेह उहदी जहान ते फतेह। मैं दुबारे फतेह बुलाऊंगा, तुसीं गज वज के सारयां ने फतेह का जवाब जिहड़ा है फतेह विच देना है। ये जिधर नूं जा रहा पमन देवता मोदी होरां दे उत्ते शाह होरां दे कन्न पाड़दा जावे, वाहेगुरु जी का खालसा, वाहेगुरु जी की फतेह। परम सत्कारयोग साथियो, मेरे तो पहला तकरीबन मेरे सारे साथी बुलारिया ने विस्तार सहित जानकारी दिती है कि मोदी सरकार दीयां माड़ियां हरकतां दे कारण अज किन्ने दिन हो गए दिल्ली विच डेरा डालिया नूं आपां नूं, पर उहदे कन्न ते जे जूं नहीं सरकदी, पर उह समां दूर नहीं, सोचा विच जरूर पए ने पर अजे अड़ी करी खड़े ने भी जिन्ना समा निकलता लंघालीए, शायद हो सकता कोई अंदोलन नूं किसे ना किसे पासिओं कमजोरी लगे ते फिर असीं अपना मकसद जिहड़ा उहदे विच पूरे होईए। सारे ही किसान ते नौजवान वीरो, आपां सब तो वड्डी गल जिहड़ी है आपां इस पासे वल ध्यान रखना है भी किसे भी पासे तो किसे भी धिर वल्लों कोई एहो जी गल ना हो जावे, ना साडे तो स्टेज तो गल हो जावे जिहड़ी कि किते मोदी सरकार नूं साडे अंदोलन नूं कमजोर करन दा मौका मिले। जिवें मेरे तो पहला मेरे साथी तनहीर जी ने गल कीती है, बिलकुल सही है, हिंदू मुसलम सिख ईसाई इस टोटल सारे देश दे जिहड़े वर्ग ने, इह सारे देश दे वर्गां दा कट्ठिया ते सारे देश दे वर्ग इस एक लड़ाई नूं सारे रल के लड़ रहे ने, ते तां ही अपनी कामयाबी जिहड़ी है आपां अपनी कामयाबी वल नूं वध रहे हां। उहनां दीआं कोठियां हरकतां जिहड़ियां ने दुनिया जाण चुकी है, उहनां नूं बाहरलियां कंट्रियां वाले जिहड़े आगू ने उह वी इहनां नूं लाणता पाउण लग गए, इहनां नूं समझाउण लग गए अपणियां बयानां दे विच कि देश दा किसान अन्न भरन वाला, सारे देश का अन्न नाल पेट भरन वाला वह अज छड़कां ते रुल रहा है, उहनां नूं वेख के उहनां दी गल सुण के उहनां दे मसले हल करो। किसान वीरो, मैं मोदी साहब नूं इह गल पुछणी चाहुंदा, मोदी साहब इह किन्नी कु देर तुसीं इहनां लोकां दा जिहड़ा सबर है उहनूं परखोगे, किन्नी देर तक तुसीं इस अंदोलन दे विच्चों कमजोरियां लभण दा जतन करोगे। पर ये जिहड़ा किसान अंदोलन है ये बहुत मजबूती दे नाल बैठा है। मैं तां कल एक गल कहती, पुलिस वाले पुछदे सन, मैं कहा मोदी साहब
ਤੁਸੀਂ ਜਿੰਨਾ ਚਿਰ ਤੁਹਾਡੀ ਆ ਟਰਮ ਰਹਿ ਗਈ ਹੈ 2-3 ਸਾਲ ਦੀ, ਜੇ ਤੁਸੀਂ ਸਾਡਾ ਇਸੋ ਤੱਕ ਵੀ ਸਬਰ ਪਰਖਣ ਦਾ ਯਤਨ ਕੀਤਾ, ਇਹ 3 ਸਾਲ ਲਗਾਤਾਰ ਲੋਕ ਬਹਿ ਸਕਦੇ ਨੇ, ਪਰ ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਅੰਦੋਲਨ ਹੈ ਜਿਹੜਾ ਉਹ ਚੱਲਦਾ ਰਹੂਗਾ। ਪਰ ਇੱਕ ਗੱਲ ਮੈਂ ਤੈਨੂੰ ਕਹਿ ਦੇਣੀ ਚਾਹੁੰਦਾ ਮੋਦੀ ਸਾਹਿਬ, ਇਹ ਜੇਕਰ ਤੂੰ ਬਹੁਤਾ ਲੰਮਾ ਸਮਾਂ ਇਹਨਾਂ ਦਾ ਸਬਰ ਪਰਖਣ ਦਾ ਯਤਨ ਕੀਤਾ ਤਾਂ ਫਿਰ ਤੈਨੂੰ ਆਹ ਜਿਹੜੀ ਸਟੇਜ ਹੈ, ਮੈਂ ਪਹਿਲਾਂ ਟਰਾਲੀ ਦਫ਼ਤਰ ਦੱਸਿਆ ਸੀ, ਆਹ ਜਿਹੜੀ ਸਟੇਜ ਹੈ ਇਹ ਸਟੇਜ ਦੇ ਉੱਤੋਂ ਆ ਕੇ ਤੇਰੇ ਮੰਤਰੀਆਂ ਨੂੰ ਇੱਥੇ ਐਲਾਨ ਕਰਨਾ ਪੈਣਾ ਤੇ ਇਹਨਾਂ ਲੋਕਾਂ ਨੂੰ ਦੱਸਣਾ ਪੈਣਾ ਕਿ ਅਸੀਂ ਕਾਲੇ ਕਾਨੂੰਨ ਰੱਦ ਕਰ ਦਿੱਤੇ ਨੇ। ਤਾਂ ਹੀ ਲੋਕ ਜਿਹੜੇ ਨੇ ਆਪੋ ਆਪਣੇ ਘਰਾਂ ਨੂੰ ਜਾਣਗੇ, ਇੱਥੇ ਸਟੇਜ ਤੋਂ ਤੈਨੂੰ ਅਨਾਊਂਸ ਕਰਨਾ ਪਊਗਾ। ਮੇਰਾ ਸਮਾਂ ਸ਼ਾਇਦ ਪੂਰਾ ਹੋ ਗਿਆ, ਧਨੇਰ ਜੀ ਉੱਠ ਖੜੇ ਨੇ, ਮੈਂ 2-3 ਨਾਰੇ ਲਵਾਉਣੇ ਨੇ ਤੁਹਾਡੇ ਕੋਲੋਂ, ਇਸ ਸਟੇਜ ਨੂੰ ਫੁੱਲ ਕਰਮ ਕਰਨ ਦਾ ਯਤਨ ਕਰਨਾ, ਤੁਸੀਂ ਗੱਜ ਵੱਜ ਕੇ ਬੁਲਾਉਣੇ ਨੇ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਬੋਲੇ ਸੋਨੇ। ਬਹੁਤ ਬਹੁਤ ਧੰਨਵਾਦ। ਇਹਨਾਂ ਤੋਂ ਬਾਅਦ ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਤੋਂ ਬਾਅਦ ਰਣਜੀਤ ਸਿੰਘ ਬਾਜਵਾ, ਵਾਈਸ ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤਿਆਰ ਰਹਿਣ। ਬੁਲਾਰਿਆਂ ਨੂੰ ਬੇਨਤੀ ਆ, ਮੈਂ ਹਾਜ਼ਰੀ ਨੂੰ ਲਵਾਊਂਗਾ, ਬਸ ਟਾਈਮ ਹੈ ਨਹੀਂ। ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਭਾਰਤ ਦੇ ਕੋਨੇ ਕੋਨੇ ਅਤੇ ਬਹੁਤ ਸਾਰੇ ਸਿੰਘ ਵਿਦੇਸ਼ਾਂ ਵਿੱਚੋਂ ਵੀ ਇੱਥੇ ਪਹੁੰਚੇ ਹਨ, ਪੰਡਾਲ ਵਿੱਚ ਬੈਠੇ ਸਟੇਜ 'ਤੇ ਬੈਠੇ ਆਗੂ ਸਾਹਿਬਾਨ, ਸਤਿਕਾਰਯੋਗ ਭੈਣਾਂ ਅਤੇ ਮੇਰੀਆਂ ਬੱਚੀਆਂ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਬੁਲਾਓ ਗੱਜ ਵੱਜ ਕੇ।